ਚੰਨੀ ਇੰਨਾ ਇਨਸਾਫ ਪਸੰਦ ਬੰਦਾ ਅੱਜ ਉਹਨੂੰ ਆਪ ਚੱਲ ਕੇ ਆਉਣਾ ਚਾਹੀਦਾ ਸੀ ਸਿੱਖਾਂ ਦੀਆਂ ਮੰਗਾਂ ਸੁਣਨ ਵਾਸਤੇ। ਜੇ ਕਿਤੇ ਸਰਦਾਰ ਚਰਨਜੀਤ ਸਿੰਘ ਚੰਨੀ ਜਦੋਂ ਗੱਲਾਂ ਕਰਦੇ ਨੇ ਕਿਸੇ ਗਰੀਬ ਦੇ, ਕਿਤੇ ਲੰਗਰ 'ਚ ਜਾ ਕੇ ਲੰਗਰ ਖਾਂਦੇ ਨੇ, ਕਿਤੇ ਕੁਛ ਕਰਦੇ ਨੇ ਜੇ ਉੱਦਾਂ ਦੇ ਪਖੰਡ ਕਰਨੇ ਆ, ਤਾਂ ਇੱਥੇ ਸਿੱਖਾਂ ਨਾਲ ਬਹਿ ਕੇ ਇਨਸਾਫ ਦੀ ਗੱਲ ਕਰਦਾ। ਅਸੀਂ ਫੇਰ ਚਾਹੁੰਦੇ ਕਿ ਉਹ ਭਾਈ ਇੱਕ ਸੱਚਾ ਸੁੱਚਾ ਮੁੱਖ ਮੰਤਰੀ ਹੈ, ਪਰ ਇਸ ਗੱਲ ਤੋਂ ਸਾਬਤ ਹੁੰਦਾ ਕਿ ਚੰਨੀ ਵੀ ਇੱਕ ਪਖੰਡੀ ਹੈ। ਉਹਨੇ ਪਖੰਡ ਦਾ ਰਾਹ ਫੜ ਕੇ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਚੱਲਿਆ ਹੋਇਆ ਹੈ। ਅਸੀਂ ਇਹ ਗੱਲਾਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਉਹਦੀ ਕੋਠੀ ਦਾ ਘਿਰਾਓ ਹਰ ਹਾਲਤ ਕਰਾਂਗੇ, ਜਿਹਨੇ ਰੋਕਣਾ ਰੋਕੇ। ਚੰਨੀ ਸੁਰਗਰ ਕਾਤਲ ਹੈ, ਕਾਤਲ ਹੈ, ਕਾਤਲ ਹੈ, ਸੀਐਮ ਚੰਨੀ ਚੋਰ ਹੈ, ਚੋਰ ਹੈ, ਚੋਰ ਹੈ, ਗਲੀ ਗਲੀ ਮੇਂ ਸ਼ੋਰ ਹੈ, ਸੀਐਮ ਚੰਨੀ ਚੋਰ ਹੈ, ਗਲੀ ਗਲੀ ਮੇਂ ਸ਼ੋਰ ਹੈ, ਸੀਐਮ ਚੰਨੀ ਚੋਰ ਹੈ, ਗਲੀ ਗਲੀ ਮੇਂ ਸ਼ੋਰ ਹੈ, ਸੀਐਮ ਚੰਨੀ ਚੋਰ ਹੈ, ਕਾਂਗਰਸ ਸਰਕਾਰ ਚੋਰ ਹੈ, ਚੋਰ ਹੈ, ਚੋਰ ਹੈ, ਕਾਂਗਰਸ ਸਰਕਾਰ ਕਾਤਲ ਹੈ, ਕਾਤਲ ਹੈ, ਕਾਤਲ ਹੈ, ਗਲੀ ਗਲੀ ਮੇਂ ਸ਼ੋਰ ਹੈ, ਕਾਂਗਰਸ ਸਰਕਾਰ ਚੋਰ ਹੈ, ਗਲੀ ਗਲੀ ਮੇਂ ਸ਼ੋਰ ਹੈ, ਕਾਂਗਰਸ ਸਰਕਾਰ ਚੋਰ ਹੈ, ਗਲੀ ਗਲੀ ਮੇਂ ਸ਼ੋਰ ਹੈ, ਕਾਂਗਰਸ ਸਰਕਾਰ ਚੋਰ ਹੈ, ਸੀਐਮ ਚੰਨੀ ਮਰਦਾਬਾਦ।